ਮਾਨ ਕਰੋ ਦੁਰੇ ਮੇਰੇ ਪ੍ਰੀਤਮ ਪਿਆਰੇ ਹਮੇ ਪਰਾਦੀ ਸਦ ਭੁਲਤੇ ਤੂੰ ਬਖਸ਼ਣ ਹਾਰੇ ਮੈਂ ਗਰੀਬ ਸੱਚ ਟੇਕ ਤੂੰ ਮੇਰੇ ਸਤਿਗੁਰ ਪੂਰੇ ਦੇਖ ਤੁਮਾਰਾ ਦਰਸ਼ਨ ਮੇਰਾ ਮਨ ਧੀਰੇ ਐਸੀ ਲਾਲ ਤੁਝ ਬਿਨ ਕਾਮ ਕਰੈ ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛੱਤ ਧਰੈ ਜਾਗੀ ਚੋਤ ਜਗਤ ਕੋ ਲਾਗੈ ਤਾਂ ਪਰ ਪੋਹੀ ਪਰੈ ਨੀਚੈ ਊਚ ਕਰੇ ਮੇਰਾ ਗੋਬਿੰਦ ਪਾਹੋਂ ਤੇ ਨਾ ਡਰੈ ਤੇਰਾ ਮੁਖ ਸੁਹਾਵਾ ਜੀਓ ਸਹਜ ਤੂੰ ਦੇਖੇ ਸਾਰੰਗ ਪਾਣੀ ਧਨ ਸੁਦੇਸ ਜਹਾਂ ਤੋਂ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀਓ ਹੋ ਕੋਲੀ ਹੋ ਕੋਲੀ ਕੋਲ ਕਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ ਤਨ ਸੋ ਤੇਰਾ ਦੇਸ ਦਹਾ ਤੂੰ ਵਸਿਆ ਜਹਾਂ ਤੂੰ ਵਸਿਆ ਤਨ ਸੋ ਤੇਰਾ ਦੇਸ ਜਹਾਂ ਤੂੰ ਵਸਿਆ ਜਹਾਂ ਤੂੰ ਵਸਿਆ ਤਨ ਸੋ ਤੇਰਾ ਦੇਸ ਜਹਾਂ ਤੂੰ ਵਸਿਆ ਜਹਾਂ ਤੂੰ ਵਸਿਆ ਤੂੰ ਵਸਿਆ ਜਹਾਂ ਤੂੰ ਵਸਿਆ ਤਨ ਸੋ ਤੇਰਾ ਦੇਸ ਜਹਾਂ ਤੂੰ ਵਸਿਆ ਜਹਾਂ ਤੂੰ ਵਸਿਆ ਤਨ ਸੋ ਤੇਰਾ ਦੇਸ ਜਹਾਂ ਤੂੰ ਵਸਿਆ ਜਹਾਂ ਤੂੰ ਵਸਿਆ ਤਨ ਸੋ ਤੇਰਾ ਦੇਸ ਜਹਾਂ ਤੂੰ ਵਸਿਆ ਜਹਾਂ ਤੂੰ ਵਸਿਆ ਤਨ ਸੋ ਤੇਰਾ ਦੇਸ ਜਹਾਂ ਤੂੰ ਵਸਿਆ ਜਹਾਂ ਮੇਰੇ ਸੱਜਣ ਮੀਤ ਮੁਰਾਰੇ ਸੱਜਣ ਮੀਤ ਮੁਰਾਰੇ ਸੱਜਣ ਮੀਤ ਮੁਰਾਰੇ
ਸੱਜਣ ਨੀਤ ਸੱਜਣ ਮੀਤ ਮੁਰਾਰੇ ਮੇਰੇ ਸੱਜਣ ਮੀਤ ਮੁਰਾਰੇ ਸੱਜਣ ਮੀਤ ਤਨ ਤੋ ਤੇਰਾ ਦੇਸ ਜਾ ਤੂੰ ਵਸਿਆ ਜਾ ਤੂੰ ਵਸਿਆ ਤਨ ਤੋ ਤੇਰਾ ਦੇਸ ਜਾ ਤੂੰ ਵਸਿਆ ਜਾ ਤੂੰ ਵਸਿਆ ਬਸਿਆ ਜਾ ਤੂੰ ਬਸਿਆ ਸਹਿਜ ਧੁਨ ਬਾਣੀ ਜੇ ਹੁਆ ਦੇਖੇ ਸਾਰੰਗ ਪਾਣੀ ਧਨ ਸੋ ਦੇਸ ਜਹਾਂ ਵਸਿਆ ਸੱਜਣ ਮੀਤ ਮੁਰਾਰੇ ਜੀਓ ਕੋਲੀ ਹੋ ਕੋਲ ਘੁਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ ਵਾਹਿਗੁਰੂ ਜੀ ਕੀ ਫਤਿਹ। ਕੋਟ ਬ੍ਰਹਿਮੰਡ ਕੋ ਠਾਕੁਰ ਸਵਾਮੀ ਸਰਬ ਜੀਆਂ ਕਾ ਦਾਤਾ ਰੇ।
ਕਰੋੜਾਂ ਬ੍ਰਹਿਮੰਡਾਂ ਦੇ ਮਾਲਕ ਪਰਮਾ ਸਰੂਪ ਕਿਰਪਾਲੂ ਦਿਆਲੂ ਅੰਤਰਜਾਮੀ ਕੰਨਾਂ ਦਾਨ ਦਿਆ ਦੇ ਸਾਗਰ ਰੂਹਾਨੀ ਤੇ ਮੁਜੱਸਮੇ ਸਮੁੱਚੀ ਮਾਨਤਾ ਦੇ ਰਹਿਬਰ ਰਾਜਨ ਰਾਜ ਭਾਨਣ ਭਾਣ ਦੇ ਬਾਣ ਦੇ ਪਰਮਾ ਮਹਾਨ ਕਿਰਪਾਲੂ ਦਿਆਲੂ ਅੰਤਰਜਾਮੀ ਸ਼ਾਹੇ ਸ਼ਹਿਨਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਅਪਾਰ ਰਹਿਮ ਕਿਰਪਾ ਦਾ ਸਦਕਾ ਅੰਮ੍ਰਿਤ ਵੇਲ ਤੋਂ ਲੈ ਕਰਕੇ ਜਿਤਨੇ ਵੀ ਮਾਈ ਭਾਈ ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰ ਰਹੇ ਹੋ ਸੇਵਾ ਸੁਣਨ ਬਾਣੀ ਦੇ ਲਾਹੇ ਪ੍ਰਾਪਤ ਕਰਕੇ ਆਪਣੇ ਜੀਵਨ ਨੂੰ ਅਤੇ ਸਵਾਸਾਂ ਨੂੰ ਸਫਲ ਬਣਾ ਰਹੇ ਹੋ ਵਡਭਾਗੀ ਹੋ ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਪਾਏ ਸੋ ਧਨ ਮਿੱਤਰ ਨਾ ਕਾਂਢੀ ਜਿੱਤ ਸਿਰ ਸੁਰਤਾਂ ਖਾਏ ਪਾਤਸ਼ਾਹ ਦੀ ਬਾਣੀ ਕਹਿੰਦੀ ਹੈ ਭਾਈ ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਪਾਏ ਫਿਰ ਮਨੁੱਖ ਨੂੰ ਸ਼ਰਮ ਵੀ ਆਉਂਦੀ ਹੈ ਜਿਹਦੇ ਪੱਲੇ ਧਰਮ ਹੁੰਦਾ ਹੈ ਜਿਹਦੇ ਪੱਲੇ ਧਰਮ ਹੀ ਨਹੀਂ ਹੈ ਉਹ ਸ਼ਰਮ ਵੀ ਨਹੀਂ ਕਰ ਸਕਦਾ ਸ਼ਰਮ ਧਰਮ ਦੋਏ ਨਾਨਕਾ ਜੇ ਧਨ ਪੱਲੇ ਪਾਏ ਪੱਲੇ ਪਰਮੇਸ਼ਵਰ ਦਾ ਨਾਮ ਪੈ ਗਿਆ ਜਦੋਂ ਪਰਮੇਸ਼ਵਰ ਦਾ ਗਿਆਨ ਪੈ ਗਿਆ ਤੇ ਤੈਨੂੰ ਮਾੜੇ ਕਰਮਾਂ ਵੱਲੋਂ ਸ਼ਰਮ ਵੀ ਆਵੇਗੀ ਸੋ ਧਨ ਮਿੱਤਰ ਨਾ ਕਾਂਢੀ ਜਿੱਤ ਦਰ ਜਿੱਤ ਸਿਰ ਚੋਟਾਂ ਖਾਏ ਇੱਥੇ ਧਨ ਦੀ ਗੱਲ ਮਾਇਆ ਦੀ ਕੀਤੀ ਹੈ ਜਿਹੜੇ ਅਰਬਾਂ ਖਰਬਾਂ ਪ੍ਰਤੀ ਹਾ ਜਿਸ ਧਨ ਦੇ ਕਾਰਨ ਸਿਰ ਉੱਤੇ ਚੋਟਾਂ ਪੈਣ ਉਹ ਧਨ ਮਿੱਤਰ ਭਾਵ ਸ਼ਰਮ ਧਰਮ ਵਿੱਚ ਸਹਾਈ ਨਹੀਂ ਆਉਂਦਾ ਨਾ ਉਹ ਕਿਹਾ ਜਾਂਦਾ ਹੈ ਫਿਰ ਪਾਤਸ਼ਾਹ ਕਹਿੰਦੇ ਭਾਈ ਜਨਕਾ ਪੱਲੇ ਧਨ ਵਸੈ ਤਿਨਕਾ ਨਾਉ ਫਕੀਰ ਕਹਿੰਦੇ ਜਿਨ੍ਹਾਂ ਪਾਸ ਧਨ ਪਰਮੇਸ਼ਵਰ ਦਾ ਨਾਮ ਦਾ ਧਨ ਹੈ ਜਾ ਕੇ ਲਈ ਭਾਈ ਜਿਨ੍ਹਾਂ ਦੇ ਪੱਲੇ ਧਨ ਇੱਥੇ ਮਹਾਰਾਜ ਫਕੀਰ ਕੰਗਾਲ ਕਿਹਾ ਹੈ ਜਿਨ੍ਹਾਂ ਦੇ ਪੱਲੇ ਭਾਵ ਪੈਸਾ ਜਾ ਰਿਹਾ ਹੈ ਮਹਾਰਾਜ ਨੂੰ ਕੰਗਾਲ ਦੱਸਦੇ ਹਨ ਉਹ ਆਤਮਿਕ ਜੀਵਨ ਵਿੱਚ ਕੰਗਾਲ ਹੀ ਹਨ ਪਰ ਬਾਦਸ਼ਾਹ ਦੀ ਬਾਣੀ ਕਹਿੰਦੀ ਹੈ ਗੋਬਿੰਦ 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 ਸੰਗ ਨਾਮ ਦਿਓ ਮਲੀਨਾ ਆੜ ਦਾਮ ਕੋ ਸ਼ੀਪਰੋ ਹੋਇਓ ਲਖੀਨਾ ਚਰਣਾ ਮਰਣਾ ਤਿਆਗ ਕੈ ਪ੍ਰੀਤ ਚਰਨ ਕਬੀਰਾ ਨੀਚ ਪੁਲਾ ਜੁਲਾਹਰ ਭਇਓ ਗੁਣੀ ਗਹੀਰਾ ਗੁਣਾਂ ਦਾ ਖਜ਼ਾਨਾ ਹੋ ਜਾਣਾ ਗੁਣਾਂ ਦੇ ਸਾਂਝ ਪਾ ਲੈਣੀ ਬਾਦਸ਼ਾਹ ਦੀ ਬਾਣੀ ਕਹਿੰਦੀ ਹੈ ਭਾਈ ਸਾਂਝ ਕਰੀ ਤੈ ਗੁਣਾ ਕਿਹੜੀ ਛੋੜ ਆਉਣ ਚੱਲੀ ਹੈ ਇੱਥੇ ਪਾਤਸ਼ਾਹ ਨੇ ਜਨਕਾ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀਰ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਆਪ ਵਸਦਾ ਹੈ ਉਹ ਤਾਂ ਕਹਿੰਦੇ ਗੁਣਾਂ ਦੇ ਸਮੁੰਦਰ ਬਣ ਜਾਂਦੇ ਹਨ ਹੁਣ ਸਮੁੰਦਰ ਬਣਨਾ ਆਪਣੇ ਹੱਥ ਹੈ ਭਾਈ ਗੁਣ ਆਪਣੇ ਸਾਂਝ ਪਾਉਣੀ ਹੈ ਗੁਣਾਂ ਦੀ ਸਾਂਝ ਕਰੀ ਜੈ ਗੁਣ ਕਿਹੜੀ ਛੋੜਾ ਗੁਣ ਚੱਲੀਏ ਜਿੱਥੇ ਜਾਈਏ ਭਲਾ ਕਹੀਏ ਆਪਣਾ ਪਿੜ ਮੱਲੀਏ ਅਸੀਂ ਗੁਣਾਂ ਦੀ ਸਾਂਝ ਨਹੀਂ ਪਾਉਂਦੇ ਅਸੀਂ ਸੰਸਾਰੀ ਗੱਲਾਂ ਦੀ ਜ਼ਰੂਰ ਸਾਂਝ ਪਾ ਲੈਂਦੇ ਸਾਰਾ ਦਿਨ ਪਾਤਸ਼ਾਹ ਕਹਿੰਦੇ ਨੇ ਰਾਤ ਗਵਾਈ ਸੋਏ ਕਹਿ ਦਿਵਸ ਗਵਾਇਆ ਖਾਏ ਹੀਰੇ ਜੈਸਾ ਜਨਮ ਹੈ ਕੌਡੀ ਬਦਲੈ ਜਾਏ ਸ਼ਾਮ ਨੂੰ ਖਾ ਕੇ ਸੌ ਜਾਂਦੇ ਹਾਂ ਸਵੇਰ ਹੁੰਦੀ ਹੈ ਰਾਤ ਨੂੰ ਸੌਲੇ ਸੌ ਕੇ ਸਮਾਂ ਨਿਭਾ ਲਿਆ ਪਾਤਸ਼ਾਹ ਕਹਿੰਦੇ ਨੇ ਭਾਈ ਸੌ ਹੱਸਣਾ ਸੌਣਾ ਖਾਣਾ ਪੀਣਾ ਹੱਸਣਾ ਸੌਣਾ ਬਿਸਤਰ ਗਿਆ ਹੈ ਮਰਨਾ ਖਸਮ ਸਾਰ ਖੁਆਰੀ ਕੀਨੀ ਤ੍ਰਿਗ ਜੀਵਨ ਨਹੀਂ ਰਹਿਣਾ ਧਰਕਾਰਾ ਕਹਿੰਦੇ ਚਾਰ ਗੱਲਾਂ ਦਾ ਧਾਰਨ ਕਰ ਲਈਆਂ ਖਾ ਲਿਆ ਪੀ ਲਿਆ ਸੌ ਲਿਆ ਹੱਸ ਲਿਆ ਲੋਕਾਂ ਨਾਲ ਚੱਖ ਮਾਰ ਲਈ
ਪਰ ਜਿਹੜੇ ਗੁਣਾਂ ਦੀ ਸਾਂਝ ਪਾਉਣੀ ਉਹ ਤਾਂ ਪਾ ਹੀ ਨਹੀਂ ਰਿਹਾ, ਜਿਹਦੇ ਕਾਰਨ ਤੈਨੂੰ ਮਹਾਰਾਜ ਨੇ ਭੇਜਿਆ ਸੰਸਾਰ ਵਿੱਚ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤਕ ਫੁੱਕੜੇ ਸਮੁੱਕਦੀ ਚੱਲੀ ਰਹਿਣ, ਤਾਂ ਨੁੱਕਦੀ ਜਾ ਰਹੀ ਹੈ ਤੇਰੀ ਸਵਾਸਾਂ ਦੀ ਪੂੰਜੀ। ਜੇ ਬਾਜ਼ਾਰ ਵਿੱਚ ਸੌਦਾ ਲੈਣ ਚਲੇ ਜਾਈਏ ਆਪਾਂ, ਸੌਦਾ ਘਰੇ ਨਾ ਲੈ ਕੇ ਆਈਏ, ਫਿਰ ਆਪਾਂ ਨੂੰ ਪ੍ਰਸ਼ਾਦਾ ਪਾਣੀ ਕਿੱਥੋਂ ਮਿਲੇਗਾ? ਜੇ ਹੁਣ ਮੰਨ ਕੇ ਚੱਲੀਏ ਵੀ ਸੰਸਾਰ ਵਿੱਚ ਮਹਾਰਾਜ ਸਾਨੂੰ ਭੇਜਿਆ ਵਣਜ ਪਰਮਾਤਮਾ ਦਾ ਨਾਮ ਦਾ ਵਣਜ ਕਰਨ ਵਾਸਤੇ, ਜੇ ਤੋਂ ਅਸੀਂ ਵਣਜ ਨਾ ਕੀਤਾ ਪਰਮੇਸ਼ਰ ਦੇ ਨਾਮ ਨਾਲ, ਤੇ ਫਿਰ ਅੱਗੇ ਭੁੱਖਾ ਕਿਆ ਖਾਏ? ਪੜ੍ਹਦੇ ਹਾਂ ਰੋਜ਼ ਆਪਾਂ ਬਾਣੀ ਪਾਈ, ਫਿਰ ਕੀ ਖਾਵਾਂਗੇ ਉੱਥੇ? ਜੇ ਘਰੇ ਆਪਾਂ ਲੈ ਕੇ ਸੌਦਾ ਪੱਤਾ ਨਹੀਂ ਆਵਾਂਗੇ ਤਾਂ ਸਾਨੂੰ ਪ੍ਰਸ਼ਾਦਾ ਪਾਣੀ ਕਿਵੇਂ ਮਿਲੇਗਾ? ਇਸ ਕਰਕੇ ਜਿਹੜੀ ਜੀਵ ਆਤਮਾ ਦਾ ਖੁਰਾਕ ਹੈ ਪਰਮੇਸ਼ਰ ਦਾ ਨਾਮ ਹੈ, ਜੇ ਉਹਦਾ ਵਣਜ ਨਹੀਂ ਕੀਤਾ ਆਪਾਂ ਨੇ ਭਾਈ, ਫਿਰ ਅੱਗੇ ਭੁੱਖਾ ਕਿਆ ਖਾਏ? ਫਿਰ ਅੱਗੇ ਕੀ ਖਾਵਾਂਗੇ? ਮਹਾਰਾਜ ਕਹਿੰਦੇ ਭਾਈ ਇਹ ਜਿਹੜਾ ਸਿਮਰਨ ਕਰਦੇ ਆਪਾਂ, ਜੇ ਸੰਗਤ ਬਹਿ ਕੇ ਕਰ ਲਈਏ, ਚਾਹੇ ਘਰਾਂ ਵਿੱਚ ਕਰ ਰਹੇ ਨੇ ਗੁਰਮੁਖ ਰੱਬ ਦੇ ਪਿਆਰੇ, ਉਸੇ ਨੇ ਸਹਾਈ ਹੋਣਾ ਹੈ। ਕਿਵੇਂ ਮਹਾਰਾਜ ਕਹਿੰਦੇ ਕਿੰਨੀ ਹੀ ਬਣ ਜਾ ਕੰਸੀ ਤਾਬਾ, ਆਪਾਂ ਤਾਂ ਇਹ ਵਪਾਰ 'ਚ ਲੱਗੇ ਹੋਏ, ਕਿੰਨੀ ਹੀ ਲੋਕ ਸਵਾਰੀ, ਸੰਤੋ ਬਣ ਜਾ ਨਾਮ ਗੋਬਿੰਦ ਕਾ, ਐਸੀ ਖੇਪ ਹਮਾਰੀ ਆ। ਪੜ੍ਹੀਏ ਧਾਰਨਾ ਫਿਰ ਅੱਗੇ ਵਿਚਾਰ ਕਰਦੇ ਹਾਂ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਬਣ ਜਿਆ। ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਬਣ ਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਬਣ ਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਬਣ ਜਿਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਬਣਦੇ ਆ। ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਬਣਦੇ ਆ। ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਸੋਨੇ ਚਾਂਦੀ ਦਾ ਵਪਾਰ ਦੁਨੀਆ ਕਰਦੀ ਹੈ, ਸਾਧੂਆਂ ਨੇ ਨਾਮ ਬਣਦੇ ਆ। ਸਾਧੂਆਂ ਦੀ ਨਾਮ ਬਣਦੇ ਆ, ਸਾਧੂਆਂ ਦੀ ਪਿਆਰਿਓ ਨਾਮ ਬਣਦੇ ਆ, ਸਾਧੂਆਂ ਦੀ ਨਾਮ ਬਣਦੇ ਆ, ਸਾਧੂਆਂ ਦੀ ਨਾਮ
ਦਾ ਵਪਾਰ ਦੁਨੀਆਂ ਕਰਦੀ ਹੈ ਵਪਾਰ ਦੁਨੀਆਂ ਸਾਧੂਆਂ ਦੇ ਨਾਮ ਬਣਦੇ ਆ ਚਾਂਦੀ ਦਾ ਵਪਾਰ ਦੁਨੀਆਂ ਕਰਦੀ ਹੈ ਸਾਧੂਆਂ ਦੇ ਨਾਮ ਬਣਦੇ ਆ ਕੰਜੀ ਤਾਂਬਾ ਕਿੰਨੀ ਲੋਕ ਸਪਾਰੀ ਸੰਤੋ ਬਣਦਿਆ ਨਾਮ ਗੋਬਿੰਦ ਗਾਇਆ ਸੀਖੇ ਪਵਾਰੀ ਇੱਥੇ ਆਇਆ ਸੰਗਤ ਵਿੱਚ ਬਾਗੇ ਕਿਤੇ ਵੀ ਚਲੇ ਗਏ ਉੱਥੇ ਗੁਣਾਂ ਦੀ ਸਾਂਝ ਪਾ ਲਈਏ ਜਿਨਕੈ ਹਿਰਦੈ ਤੂੰ ਵਸੈ ਤੇ ਨਰ ਗੁਣੀ ਗਹੀ ਫਿਰ ਮਹਾਰਾਜ ਕਹਿੰਦੇ ਭਾਈ ਗੁਣਾਂ ਦੇ ਸਮੁੰਦਰ ਬਣ ਜਾਂਦੇ ਨੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ ਦੇ ਚਰਨਾਂ ਵਿੱਚ ਜਦੋਂ ਸਹਾਰੀ ਮਲ ਜੀ ਆਏ ਵਿਆਹ ਦੇ ਲਈ ਗੁਰੂ ਅਰਜਨ ਦੇਵ ਨੂੰ ਕਹਿਣਾ ਕੀਤਾ ਪਾਤਸ਼ਾਹ ਕਹਿਣ ਲੱਗੇ ਗੁਰੂ ਅਰਜਨ ਦੇਵ ਮਹਾਰਾਜ ਤੁਹਾਡੇ ਦਰਸ਼ਨਾਂ ਤੋਂ ਬਿਨਾਂ ਬੜਾ ਰਹਿਣਾ ਔਖਾ ਹੋ ਜਾਵੇਗਾ ਪਰ ਹੁਕਮ ਹੀ ਮੰਨਣਾ ਵੀ ਹੁਕਮ ਮੰਨਿਆ ਹੋਵੇ ਪਰਵਾਨ ਤਾਂ ਖਸਮੇ ਕਾ ਮਹਿਲ ਪਾਏ ਸੀ ਮਹਾਰਾਜ ਦਾ ਹੁਕਮ ਮੰਨ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਲਾਹੌਰ ਵਿਆਹ ਦੇ ਚਲੇ ਜਾਂਦੇ ਹਨ ਵਿਆਹ ਦਾ ਕਾਰਜ ਹੁੰਦਾ ਹੈ ਵਿਆਹ ਦਾ ਕਾਰਜ ਨਿਬੇੜੇ ਕੋਲ ਵਾਚਨ ਕਰੇ ਸੀ ਮਹਾਰਾਜ ਨੇ ਜਦੋਂ ਵੀ ਜਿੰਨਾ ਚਿਰ ਤੁਹਾਨੂੰ ਬੁਲਾਈਏ ਨਾ ਨਾ ਉਹਨਾਂ ਚਿਰ ਵਾਪਸ ਨਹੀਂ ਆਉਣਾ ਨਭੋਕੋ ਹੀ ਮੰਨਣਾ ਮਹਾਰਾਜ ਦਾ ਤੇ ਵਿਆਹ ਦਾ ਕਾਰਜ ਹੋ ਗਿਆ ਸਮਾਂ ਬੀਤ ਗਿਆ ਤੇ ਬੜਾ ਮਨ ਵਿੱਚ ਪਛਤਾਵਾ ਹੋ ਰਿਹਾ ਵੀ ਕੋਈ ਸੁਨੇਹਾ ਨਹੀਂ ਕੱਲਿਆ ਪਾਤਸ਼ਾਹ ਜੀ ਨੇ ਰਹਿਣਾ ਬੜਾ ਮੁਸ਼ਕਲ ਹੋਇਆ ਪਿਆ ਪਾਤਸ਼ਾਹ ਤੋਂ ਬਿਨਾਂ ਗੁਰੂ ਰਾਮਦਾਸ ਮਹਾਰਾਜ ਤੋਂ ਗੁਰੂ ਪਿਤਾ ਵੀ ਹਨ ਤੇ ਗੁਰੂ ਵੀ ਹਨ ਤੇ ਕਹਿੰਦੇ ਫਿਰ ਮਹਾਰਾਜ ਨੂੰ ਇੱਕ ਚਿੱਠੀ ਲਿਖਦੇ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਆਪਾਂ ਸ਼ਬਦ ਹਜ਼ਾਰਿਆਂ ਵਿੱਚ ਪੜ੍ਹਦੇ ਹੁੰਦੇ ਹਾਂ ਜਦੋਂ ਆਪਾਂ ਨਿਤਨੇਮ ਕਰਦੇ ਹਾਂ ਸਾਮ ਦਾ ਰਾਗ ਮਾਧ ਦੇ ਵਿੱਚ ਪਾਤਸ਼ਾਹ ਫਰਮਾਨ ਕਰਦੇ ਮੇਰਾ ਮਨ ਲੋਚਿਆ ਗੁਰ ਦਰਸ਼ਨ ਤਾਈ ਬਿਲ ਕਰੇ ਚਾਤਰਕ ਕੀ ਨਿਆਈ ਗੁਰੂ ਦਾ ਦਰਸ਼ਨ ਕਰਨ ਦੇ ਲਈ ਮੇਰਾ ਬੜੀ ਮਨ ਵਿੱਚ ਤਾਂਗ ਹੋ ਰਹੀ ਹੈ ਜਿਵੇਂ ਅਬੀਹਾ ਸਵਾਸੀ ਮੂੰਦ ਲਈ ਤਰਸਦਾ ਹੈ ਤਰਲੇ ਪਾਉਂਦਾ ਰਹਿੰਦਾ ਹੈ ਅਤੇ ਬਿਹੇ ਵਾਂਗ ਮੇਰਾ ਮਨ ਵੀ ਗੁਰੂ ਦੇ ਦਰਸ਼ਨਾਂ ਲਈ ਤਰਲੇ ਲੈ ਰਿਹਾ ਹੈ ਗੁਰੂ ਅਰਜਨ ਦੇਵ ਜੀ ਮਹਾਰਾਜ ਚਿੱਠੀ ਲਿਖ ਰਹੇ ਹਨ ਤ੍ਰਿਖਾ ਨਾ ਉਤਰੇ ਸ਼ਾਂਤ ਨਾ ਦਰਸ਼ਨ ਸੰਤ ਪਿਆਰੇ ਜੀ ਪਿਆਰੇ ਸੰਤ ਗੁਰੂ ਦੇ ਦਰਸ਼ਨ ਤੋਂ ਬਿਨਾਂ ਦਰਸ਼ਨ ਦੀ ਮੇਰੀ ਆਤਮਾ ਕਤਰੇ ਵਿਕਦੀ ਨਹੀਂ ਮੇਰੇ ਮਨ ਨੂੰ ਧੀਜ ਨਹੀਂ ਆਉਂਦੀ ਹੁਣ ਜਿਹੜੇ ਭਾਈ ਬਾਣੀ ਪੜ੍ਹਦੇ ਹਾਂ ਜਾਂ ਸੰਗਤ ਕਰਦੇ ਹਾਂ ਹਰ ਰੋਜ਼ ਜਿਨ੍ਹਾਂ ਦਾ ਗੁਰੂ ਦੇ ਨਾਲ ਪ੍ਰੇਮ ਹੈ ਜਿਹਨੇ ਪ੍ਰੇਮ ਕੀ ਉਹ ਤਿੰਨ ਹੀ ਪ੍ਰਭਾਏ ਉਹ ਗੁਰੂ ਬਿਨਾਂ ਗੁਰੂ ਤੋਂ ਬਿਨਾਂ ਨਹੀਂ ਰਹਿ ਸਕਦੇ ਬਾਣੀ ਤੋਂ ਬਿਨਾਂ ਨਹੀਂ ਰਹਿ ਸਕਦੇ ਵੀ ਬਾਣੀ ਪੜ੍ਹਨੀ ਹੈ ਕਿਉਂਕਿ ਜੇ ਬਾਣੀ ਨਹੀਂ ਪੜ੍ਹਾਂਗੇ ਸਾਡਾ ਨਿਤਨੇਮ ਟੁੱਟ ਜਾਵੇਗਾ ਗੁਰੂ ਦਰਬਾਰ ਵਿੱਚ ਹਾਜ਼ਰੇ ਨਹੀਂ ਭਰਾਂਗੇ ਸਾਡਾ ਨਿਤਨੇਮ ਟੁੱਟ ਜਾਵੇਗਾ ਜਿਹੜੀ ਸੰਗਤ ਆਉਂਦੀ ਆ ਨਾ ਸਿਆਣੇ ਬਜ਼ੁਰਗ ਗੱਲਾਂ ਕਰਦੇ ਪਹਿਲੇ ਕਹਿੰਦੇ ਜੇ ਕੋਈ ਦਿਹਾੜੀ ਲਾ ਰਿਹਾ ਕੰਮ ਕਰ ਰਿਹਾ ਨਾ ਤੇ ਕਹਿੰਦੇ ਜੇ ਇੱਕ ਦਿਹਾੜੀ ਟੁੱਟ ਗਈ ਕਹਿੰਦੇ ਸਾਰਾ ਸਿਆਲ ਉਹ ਭਾਈ ਉਹ ਦਿਹਾੜੀ ਨਾਲ ਨਹੀਂ ਰਲ ਸਕਦਾ ਜਿਹੜਾ ਸਾਡਾ ਸਮਾਂ ਗੁਰੂ ਤੋਂ ਬਿਨਾਂ ਲੰਘ ਗਿਆ ਖੁੰਝ ਗਿਆ
ਪਲ ਵੀ ਲੰਘ ਗਿਆ। ਕਹਿੰਦੇ ਉਹ ਭਾਈ ਦੇਖ ਲਓ ਜਿੰਨੀ ਤੁਹਾਡੀ ਆਪਣੀ ਉਮਰ ਹੈ ਨਾ, ਉਹ ਕਿਤੇ ਸਾਥ ਨਹੀਂ ਦੇ ਸਕਦਾ, ਕਿਉਂਕਿ ਸਵਾਸਾਂ ਦੀ ਪੂੰਜੀ ਹੈ। ਤਾਂ ਇੱਕ ਇੱਕ ਸਵਾਸ ਕਰਕੇ ਮਹਾਰਾਜ ਨੂੰ ਧਿਆਈਏ, ਉਹਨੂੰ ਯਾਦ ਕਰੀਏ। ਫਿਰ ਪਾਤਸ਼ਾਹ ਕਹਿੰਦੇ ਭਾਈ ਹੋ ਘੋਲੀ ਜੀ, ਉਹ ਘੋਲ ਕਮਾਈ ਗੁਰ ਦਰਸ਼ਨ ਸੰਤ ਪਿਆਰੇ ਜੀ। ਇਹ ਪਹਿਲੀ ਚਿੱਠੀ ਲਿਖੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਅਤੇ ਮਗਰ ਰਹਾਉ ਪਾਉਂਦੇ ਨੇ ਹਰੇਕ ਚਿੱਠੀ ਦੇ ਮਗਰ। ਰਹਾਉ ਦਾ ਭਾਵ ਹੁੰਦਾ ਹੈ ਵਿਸ਼ਰਾਮ ਦੇ ਕੇ, ਠਹਿਰ ਕੇ, ਅੱਗੇ ਤੁਰਨ, ਅੱਗੇ ਬਾਣੀ ਪੜ੍ਹਨ। ਪਾਤਸ਼ਾਹ ਕਹਿੰਦੇ ਪਿਆਰੇ ਸੰਤ ਗੁਰੂ ਦਰਸ਼ਨ ਤੋਂ ਮੈਂ ਕੁਰਬਾਨ ਤੇ ਸਦਕੇ ਜਾਂਦਾ ਹਾਂ, ਘੋਲੀ ਜਮਕੀ ਲਾਉਣੀ ਪਾੜ ਤੇ ਉੱਥੇ ਇਕੱਠਾ ਬੋਲਾਂਗੇ, ਅਰਥ ਸਹੀ ਨਹੀਂ ਬਣ ਜਾਂਦੇ ਬਾਰ ਬਾਰ। ਹਾਂ ਘੋਲੀ ਜੀਉ ਘੋਲ ਕਮਾਈ ਗੁਰ ਦਰਸ਼ਨ ਸੰਤ ਪਿਆਰੇ ਜੀ। ਆਪਣੀ ਜਿਹੜੀ ਜਿੰਦਾ ਨਾ ਮੈਂ ਉਹ ਵੀ ਮਹਾਰਾਜ ਜਾਣ ਪਰਮਾਤਮਾ ਤੋਂ ਵਾਰ ਦੇਵਾਂ। ਇਹ ਚਿੱਠੀ ਲਿਖ ਕੇ ਪਾਤਸ਼ਾਹ ਨੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਗੁਰਸਿੱਖ ਨੂੰ ਘੱਲਿਆ ਕਿ ਜਾਓ ਇਹ ਗੁਰੂ ਪਿਤਾ ਜੀ ਨੂੰ ਚਿੱਠੀ ਫੜਾਓ। ਉਹ ਚਿੱਠੀ ਪੜ੍ਹਨਗੇ ਤੇ ਸਮਝ ਜਾਣਗੇ ਮਹਾਰਾਜ, ਕਿਉਂਕਿ ਪ੍ਰਤੱਖ ਤੇ ਗੁਰਸਿੱਖ ਤੋਂ ਚਿੱਠੀ ਲੈ ਕਰਕੇ ਪਿੰਡਾਂ ਤੈਅ ਕਰਕੇ ਲਾਹੌਰ ਤੋਂ ਚੱਲ ਕੇ ਅੰਮ੍ਰਿਤਸਰ ਪਹੁੰਚਿਆ। ਜਦੋਂ ਪਹੁੰਚਿਆ ਹੁਣ ਵੱਡੇ ਭਰਾ ਤਾਂ ਪ੍ਰਿਥੀ ਚੰਦ ਸਨ ਤੇ ਉਹ ਅੱਗੇ ਟਿੱਕਰ ਗਏ। ਕਹਿਣ ਲੱਗੇ ਜੀ ਮੈਂ ਗੁਰੂ ਰਾਮਦਾਸ ਮਾਰ ਦਰਸ਼ਨ ਕਰਨੇ ਨੇ, ਕਿੱਥੋਂ ਆਇਆ, ਪੁੱਛਣਾ ਕੀਤਾ। ਕਹਿੰਦੇ ਲਾਹੌਰ ਤੋਂ ਆਇਆ, ਜਦੋਂ ਗੁਰੂ ਨਹੀਂ ਬਣੇ ਸੀ ਪਾਤਸ਼ਾਹ। ਅਰਜਨ ਜੀ ਨੇ ਚਿੱਠੀ ਫੜਾਈ ਹੈ ਵੀ ਗੁਰੂ ਪਿਤਾ ਨੂੰ ਫੜਾਉਣੀ ਹੈ। ਹੁਣ ਮਨ ਵਿੱਚ ਖਿਆਲ ਆ ਗਿਆ ਪ੍ਰਿਥੀ ਦੇ ਵੀ ਜੇ ਚਿੱਠੀ ਕਿਤੇ ਗੁਰੂ ਸਾਹਿਬ ਨੇ ਪਹੁੰਚ ਗਈ ਨਾ ਤੇ ਇਹ ਬੁਲਾਉਣ ਵਾਸਤੇ ਸੱਦਾ ਹੋਵੇਗਾ। ਮਹਾਰਾਜ ਕਿਤੇ ਉਹਨਾਂ ਨੂੰ ਬੁਲਾ ਨਾ ਲੈਣ, ਗੁਰਤਾ ਗੱਦੀ ਨਾ ਉਹਨਾਂ ਨੂੰ ਦੇ ਦੇਣ। ਕਹਿੰਦੇ ਉਹਨੇ ਮਨ ਵਿੱਚ ਕਿਤੇ ਖਾਰ ਹੁੰਦੀ ਹੈ, ਜਿਹੜਾ ਚੋਰ ਹੁੰਦਾ ਕਿਵੇਂ ਸਿਆਣੇ ਕਹਿੰਦੇ ਚੋਰ ਦੇ ਪੈਰ ਨਹੀਂ ਹੁੰਦੇ। ਚਿੱਠੀ ਕਹਿੰਦੇ ਆਪ ਫੜ ਲਈ, ਉਹਨੂੰ ਜਲ ਪਾਣੀ ਛਕਾ ਕਰਕੇ ਵਾਪਸ ਮੋੜਦਾ। ਕਹਿੰਦੇ ਜਾਓ ਮੈਂ ਗੁਰੂ ਪਿਤਾ ਜੀ ਨੂੰ ਚਿੱਠੀ ਫੜਾ ਦੇਵਾਂਗਾ, ਤੁਸੀਂ ਵਾਪਸ ਚਲੇ ਜਾਓ, ਜਾ ਕੇ ਕਹਿ ਦਿਓ ਵੀ ਗੁਰੂ ਪਿਤਾ ਜੀ ਲਈ ਚਿੱਠੀ ਪਹੁੰਚ ਗਈ ਹੈ। ਹੁਣ ਗੁਰਸਿੱਖ ਵੱਡੇ ਭਰਾਤਾ ਹੋਣ ਦੇ ਨਾਤੇ ਕਹਿਣਾ ਵੀ ਮੰਨਣਾ ਪਿਆ। ਫਿਰ ਲਾਹੌਰ ਚੱਲਿਆ ਗਿਆ ਗੁਰਸਿੱਖ। ਜਦੋਂ ਲਾਹੌਰ ਚੱਲਿਆ ਗਿਆ ਜਾ ਕੇ ਸਾਰੀ ਵਾਰਤਾ ਨਾ ਪਾਤਸ਼ਾਹ ਜੀ ਨੂੰ ਦੱਸੀ, ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ। ਕਹਿੰਦੇ ਜੀ ਮੈਂ ਚਿੱਠੀ ਫੜਾ ਕੇ ਆਇਆ ਤੇ ਤੁਹਾਡੇ ਵੱਡੇ ਭਰਾਤਾ ਪ੍ਰਿਥੀ ਚੰਦ ਜੀ ਮਿਲ ਗਏ ਸਨ, ਉਹਨਾਂ ਨੇ ਕਿਹਾ ਵੀ ਚਿੱਠੀ ਮੈਂ ਗੁਰੂ ਸਾਹਿਬ ਨੂੰ ਫੜਾ ਦੇਵਾਂ, ਤੁਸੀਂ ਚਲੇ ਜਾਓ। ਹੁਣ ਮਨ ਵਿੱਚ ਗੁਰੂ ਸਾਹਿਬ ਦੀ ਵੀ ਗੇ ਚੱਲੀ ਵੀ ਚਿੱਠੀ ਗੁਰੂ ਸਾਹਿਬ ਲਵੇ ਨਹੀਂ ਜਾਣੀ, ਮੁਸ਼ਕਲ ਲੱਗਦਾ ਹੈ। ਚਲੋ ਮਹਾਰਾਜ ਨੇ ਧੀਰਜ ਕੀਤਾ ਵੀ ਹੋ ਸਕਦਾ ਚਿੱਠੀ ਫੜਾ ਵੀ ਦੇਣ। ਹੁਣ ਸਮਾਂ ਫੇਰ ਬੀਤਦਾ ਗਿਆ। ਹੁਣ ਜੀ ਨੇ ਭਾਈ ਗੁਰੂ ਦੇ ਦਰਸ਼ਨ ਤੋਂ ਬਿਨਾ ਰਹਿ ਨਹੀਂ ਸਕਦੇ। ਭਾਈ ਦਰਸ਼ਨ ਪਿਆਸੇ ਦਿਨ ਸਰਾਤ ਜਿਤੋ ਅੰਦਰ ਨੀਤ, ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਮੀਤ, ਦਰਸ਼ਨ ਨ ਦੇਖ ਦੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰੇ ਆਪਣੇ ਤੇਰੇ, ਆਪਣੀ ਸਰਣ ਰਾਖ ਪ੍ਰਭ ਦਾਤੇ, ਗੁਰ ਪ੍ਰਸਾਦ ਕਿਨ ਬਿਰਲਾ ਜਾਤੇ, ਸੁਣੋ ਬਿਨੋ ਪ੍ਰਭ ਮੇਰੇ ਮੀਤਾ, ਚਰਨ ਕਮਲ ਵਸੇ ਮੇਰੇ ਚੀਤਾ, ਨਾਨਕ ਏਕ ਕਰੇ ਅਰਦਾਸ, ਵਿਸਰ ਨਾਹੀ ਗੁਣ ਪੂਰਨ ਗੁਣ ਤਾਸ। ਪਾਤਸ਼ਾਹ ਪੜ੍ਹਦੇ ਹਰ ਪਾਤਸ਼ਾਹ ਦੇ ਪ੍ਰਤੀ ਪਾਤਸ਼ਾਹ, ਔਖਾ ਲੰਘਦਾ ਵਖਤ ਵਿਛੋੜੇ ਦਾ ਬਿਨਾਂ ਗੁਰਾ ਗੁਜ਼ਾਰਾ ਕੌਣ ਕਰੇ, ਲੰਘਦਾ ਵਖਤ ਵਿਛੋੜੇ ਦਾ ਬਿਨਾਂ ਗੁਰਾ ਗੁਜ਼ਾਰਾ ਕੌਣ ਕਰੇ,
ਫਲਕ ਦਾ ਤਖਤ ਵਿਛੋੜੇ ਦਾ ਬਿਨਾ ਫਲਕ ਦਾ ਤਖਤ ਵਿਛੋੜੇ ਦਾ ਬਿਨਾ ਲੰਘਦਾ ਵਖਤ ਵਿਛੋੜੇ ਦਾ ਬਿਨਾ ਗੁਰਾ ਗੁਜ਼ਾਰਾ ਕੌਣ ਕਰੇ ਲੰਘਦਾ ਵਖਤ ਵਿਛੋੜੇ ਦਾ ਬਿਨਾ ਗੁਰਾ ਗੁਜ਼ਾਰਾ ਕੌਣ ਕਰੇ ਲੰਘਦਾ ਵਖਤ ਵਿਛੋੜੇ ਦਾ ਬਿਨਾ ਗੁਰਾ ਗੁਜ਼ਾਰਾ ਕੌਣ ਕਰੇ ਲੰਘਦਾ ਵਖਤ ਵਿਛੋੜੇ ਦਾ ਬਿਨਾ ਗੁਰਾ ਗੁਜ਼ਾਰਾ ਇੱਕ ਦਿਨ ਹੋਵੇ ਤਾਂ ਲੰਘ ਜਾਵੇ ਦਿਨ ਹੋਵੇ ਤਾਂ ਲੰਘ ਜਾਵੇ ਸਾਰੀ ਉਮਰ ਗੁਜ਼ਾਰਾ ਕੌਣ ਕਰੇ ਦਿਨ ਹੋਵੇ ਤਾਂ ਲੰਘ ਜਾਵੇ ਸਾਰੀ ਉਮਰ ਗੁਜ਼ਾਰਾ ਕੌਣ ਕਰੇ ਇੱਕ ਦਿਨ ਹੋਵੇ ਤਾਂ ਲੰਘ ਜਾਵੇ ਸਾਰੀ ਉਮਰ ਗੁਜ਼ਾਰਾ ਕੌਣ ਕਰੇ ਦਿਨ ਹੋਵੇ ਤਾਂ ਲੰਘ ਜਾਵੇ ਦੁਨੀਆ ਤੋਂ ਕਿਨਾਰਾ ਹੋ ਸਕਦਾ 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 ਸਤਿਗੁਰ ਤੋਂ ਕਿਨਾਰਾ ਕੌਣ ਕਰੇ ਦੁਨੀਆ ਤੋਂ ਕਿਨਾਰਾ ਹੋ ਸਕਦਾ ਸਤਿਗੁਰ ਤੋਂ ਕਿਨਾਰਾ ਕੌਣ ਕਰੇ ਦੁਨੀਆ ਤੋਂ ਕਿਨਾਰਾ ਹੋ ਸਕਦਾ ਸਤਿਗੁਰ ਤੋਂ ਕਿਨਾਰਾ ਕੌਣ ਕਰੇ ਦੁਨੀਆ ਤੋਂ ਕਿਨਾਰਾ ਹੋ ਸਕਦਾ ਸਤਿਗੁਰ ਤੋਂ ਕਿਨਾਰਾ ਕੌਣ ਕਰੇ ਔਖਾ ਲੰਘਦਾ ਵਖਤ ਵਿਛੋੜੇ ਦਾ ਬਿਨਾ ਗੁਰਾ ਗੁਜ਼ਾਰਾ ਕੌਣ ਕਰੇ ਲੰਘਦਾ ਵਖਤ ਵਿਛੋੜੇ ਦਾ ਗੁਰਾ ਗੁਜ਼ਾਰਾ ਕੌਣ ਕਰੇ ਲੰਘਦਾ ਵਖਤ ਵਿਛੋੜੇ ਦਾ ਗੁਰਾ ਗੁਜ਼ਾਰਾ ਕੌਣ ਕਰੇ ਔਖਾ ਲੰਘਦਾ ਵਖਤ ਵਿਛੋੜੇ ਦਾ ਦਰਸ਼ਨ ਪਿਆਸੀ ਦਿਨ ਰਾਤ ਚਿਤ ਬੋਇਆ ਦਿਨ ਨੀਤ ਖੋਲ ਕਪਟ ਗੁਰ ਮੇਲੀਆ ਨਾਨਕ ਹਰ ਸੰਗ ਮੀਤ
ਹੁੰਦਾ ਮਹਾਰਾਜ ਨੇ ਕਹਿੰਦੇ ਇੱਕ ਦਿਨ ਤਾਂ ਨਗਾਉਣਾ ਬਹੁਤ ਔਖਾ ਹੋ ਜਾਂਦਾ। ਮਹਾਰਾਜ ਸੁਨੇਹਾ ਹੀ ਨਾ ਲਾਇਆ ਕਿਉਂਕਿ ਬਚਨ ਹੋਏ ਸੀ ਮਹਾਰਾਜ ਜਿੰਨਾ ਚਿਰ ਸੁਨੇਹਾ ਨਾ ਲਾਈਏ ਬੁਲਾਈਏ ਨਾ ਉਹਨੇ ਰੋਣਾ ਨੀ। ਹੁਣ ਤਾਂ ਗਏ ਮਨ ਚ ਇਹ ਚਿੱਠੀ ਲਿਖੀ ਪਹਿਲੀ ਚਿੱਠੀ ਫਿਰ ਦੂਜੀ ਚਿੱਠੀ ਲਿਖਦੇ ਨੇ ਪਾਤਸ਼ਾਹ ਤੇਰਾ ਸੁਭਾਵਾ ਜੀਓ ਸਹਿਤ ਧੁਨ ਵਾਣੀ ਕਹਿੰਦੇ ਚਿਰ ਹੋਵਾ ਦੇਖੇ ਸਾਰੰਗ ਪਾਣੀ ਪਾਤਸ਼ਾਹ ਬਹੁਤ ਸਮਾਂ ਹੋ ਗਿਆ ਇਹ ਧਾਰੀ ਤੇਰਾ ਮੂੰਹ ਤੇਰੇ ਦਰਸ਼ਨ ਦਾ ਸੁੱਖ ਦੇਣ ਵਾਲਾ ਹੈ। ਜਦੋਂ ਗੁਰੂ ਸਾਹਿਬ ਦਰਸ਼ਨ ਕਰਦੇ ਆ ਨਾ ਆਪਾਂ ਭਾਈ ਗੁਰੂ ਗ੍ਰੰਥ ਸਾਹਿਬ ਦਰਸ਼ਨ ਕਰਦੇ ਹਾਂ ਆਪਾਂ ਜਦੋਂ ਆ ਕੇ ਕਿੰਨਾ ਆਨੰਦ ਆਉਂਦਾ ਕਿਤੇ ਬਾਣੀ ਪੜ੍ਹਨ ਵਾਲੇ ਕੋਲ ਸਿੱਖਾਂ ਦਰਸ਼ਨ ਕਰਨੇ ਕਿੰਨਾ ਆਨੰਦ ਆਉਂਦਾ ਕਿਉਂਕਿ ਠੰਡ ਪੈ ਜਾਂਦੀ ਸਾਡੇ ਅੰਦਰ ਤੇਰੀ ਸਿਫਤ ਸਲਾਹ ਮੇਰੇ ਅੰਦਰ ਆਤਮਕ ਡੋਲਤਾ ਦੀ ਲਹਿਰ ਪੈਦਾ ਕਰਦੀ ਹੈ। ਤੇਰਾ ਮੁਖ ਸੁਹਾਵਾ ਜੀਓ ਸਹਿਜ ਧੁਨ ਵਾਣੀ ਕਹਿੰਦੇ ਜਦੋਂ ਬਾਣੀ ਪੜ੍ਹਦੇ ਹਾਂ ਸਿਮਰਨ ਕਰਦੇ ਹਾਂ ਅੰਦਰ ਸਾਡੇ ਸ਼ਾਂਤੀ ਆਉਂਦੀ ਹੈ ਬਾਣੀ ਪੜ੍ਹਨ ਦੇ ਨਾਲ ਤੇਰੇ ਦਰਸ਼ਨ ਕਰਕੇ ਮਹਾਰਾਜ ਸਾਡੇ ਪਾਪਾਂ ਦਾ ਵੀ ਨਾਸ ਹੁੰਦਾ ਹੈ। ਜਦੋਂ ਗੁਰੂ ਸਾਹਿਬ ਦਰਸ਼ਨ ਕਰਦੇ ਹਾਂ ਆਪਾਂ ਅੰਦਰ ਜੁੜ ਕੇ ਕਰਾਂਗੇ ਨਾ ਜੰਮਣ ਮਰਨ ਸਾਡੇ ਕੱਠੇ ਜਾਂਦੇ ਨੇ। ਇਹ ਮਹਾਰਾਜ ਨੇ ਫਿਰ ਚਿੱਠੀ ਲਿਖੀ ਚਿਰ ਹੋਵਾ ਦੇਖੇ ਸਾਰੰਗ ਪਾਣੀ ਇਹ ਤੁਹਾਨੂੰ ਖਤਾਰੀ ਅਕਾਲ ਪੁਰਖ ਵਾਹਿਗੁਰੂ ਤੇਰੇ ਦਰਸ਼ਨ ਕੀਤਿਆਂ ਬਹੁਤ ਲੰਮਾ ਸਮਾਂ ਚਿਰ ਹੋ ਗਿਆ ਹੋਇਆ ਧੰਨ ਸੋ ਦੇਸ ਜਹਾਂ ਤੂੰ ਵਸਿਆ ਮੇਰੇ ਸੱਜਣ ਮੀਤ ਮੁਰਾਰੇ ਜੀ। ਹੁਣ ਮਹਾਰਾਜ ਦਾ ਦੇਸ ਕਿਹੜਾ ਹੈ ਜੇ ਆਪਾਂ ਤ੍ਰੀ ਪਰਥ ਲਾਈਏ ਮਹਾਰਾਜ ਦੇਸ ਹੈ ਭਾਈ ਵਿੱਚ ਸੰਗਤ ਹਰ ਪ੍ਰਭ ਵਸੈ ਜੀ। ਅੱਜ ਇੱਥੇ ਸੰਗਤ ਬੈਠੀ ਹੈ ਪਰਮੇਸ਼ਵਰ ਦੀ ਬੰਦਗੀ ਹੁੰਦੀ ਹੈ ਮਹਾਰਾਜ ਦਾ ਉੱਥੇ ਦੇਸ ਹੈ ਬੇਗੰਪੁਰਾ ਸਹਿਰ ਕੋ ਨਾਉ ਉੱਥੇ ਵਸਦਾ ਜਿੱਥੇ ਕੋਈ ਭਾਈ ਬੇਗੰਪੁਰਾ ਬੇਗਮ ਵੀ ਨਾ ਹੋਵੇ ਕੋਈ ਉੱਥੇ ਨਾ ਕੋਈ ਚਿੰਤਾ ਹੈ ਨਾ ਕੋਈ ਹੋਰ ਗੱਲ ਹੈ ਨਾ ਚੱਖਾ ਮਨ ਸਿਰਫ ਪਰਮਾਤਮਾ ਨੂੰ ਇੱਥੇ ਆਉਣਾ ਹੈ ਉਹ ਦੇਸ਼ ਹੈ ਮਹਾਰਾਜ। ਦੂਜਾ ਦੇਸ਼ ਕਿਹੜਾ ਪਾਤਸ਼ਾਹ ਦਾ ਮੁੱਲਾ ਮੁਨਾਰੇ ਕਬੀਰ ਮੁੱਲਾ ਮੁਨਾਰੇ ਕਿਆ ਚੜ੍ਹਾ ਸਾਈ ਨਾਲ ਦਹਿਰਾ ਹੋਏ ਜਾਂ ਕਾਰਨ ਤੋਂ ਵਾਂਗ ਦੇ ਦਿਲ ਹੀ ਪੀਤਰ ਜੋਏ ਵਸਦਾ ਸੁੰਦਰ ਹੈ ਨਾ ਪਰਮਾਤਮਾ ਸਾਡੇ ਜਿਵੇਂ ਦੁੱਧ ਵਿੱਚ ਭਿਆਓ ਹੈ ਪਰ ਉਹਨੂੰ ਕੱਢਣ ਦੇ ਲਈ ਆਪਾਂ ਨੂੰ ਯਤਨ ਕਰਨਾ ਪੈਂਦਾ ਹੈ ਉਹਨੂੰ ਗਰਮ ਕਰਾਂਗੇ ਉਹ ਅੱਗ ਦਾ ਸਿੱਘ ਚੱਲੇਗਾ ਫਿਰ ਵਾਲਾ ਆਵੇਗਾ ਫਿਰ ਜਾਗ ਲਾਉਂਦੇ ਹਾਂ ਸਾਰੇ ਸਾਡੀਆਂ ਮਾਤਾਵਾਂ ਕਰਦੀਆਂ ਨੇ ਭਾਈ ਫਿਰ ਕਿਤੇ ਜਾ ਕੇ ਉਹਨੂੰ ਟਕਾ ਮਿਲਦਾ ਨਾ ਜਦੋਂ ਦਹੀਂ ਫਿਰ ਜੰਮੇਗਾ ਹੁਣ ਸਾਡੇ ਮਨ ਨੂੰ ਵੀ ਟਕਾ ਚਾਹੀਦਾ ਹੈ ਜਦ ਅਸੀਂ ਇੱਥੇ ਗੁਰੂ ਸੰਗਤ ਵਿੱਚ ਬਹਿ ਜਾਵਾਂਗੇ ਸਾਡੇ ਸਰੀਰ ਨੂੰ ਸਾਧ ਲਵਾਂ ਕੱਲ ਸਰਵਣ ਕਰ ਰਹੇ ਸੀ ਨੌ ਦੁਆਰੇ ਸਾਧ ਕਹਾਇਆ ਇਹ ਤੋਂ ਕਿੱਕੇ ਬਣਦੀ ਦੇਖੋ ਪਲ ਬੋਲਣ ਦੇ ਵਿੱਚ ਲਹਿਜਾ ਬਦਲਣਾ ਪਵੇਗਾ ਨੌ ਦੁਆਰੇ ਸਾਧ ਸਾਧ ਹੈ ਉਹੀ ਅੱਖਰ ਨੇ ਸਾਧ ਕਹਾਇਆ ਸਾਧਣ ਦਾ ਭਾਵ ਹੁੰਦਾ ਸਰੀਰ ਨੂੰ ਸਾਧ ਲਿਆ ਜਿਵੇਂ ਪਗਲੀ ਧਰਤੀ ਸਾਧ ਲਈ ਸਾਡੀ ਟੋਏ ਟਿੱਬੇ ਲਾਹੇ ਵੀਰ ਫਰੀਦਾ ਮੈਦਾਨ ਘਰ ਟੋਏ ਟਿੱਬੇ ਲਾਹੇ ਫਿਰ ਮਹਾਰਾਜ ਕਹਿੰਦੇ ਭਾਈ ਇਹਨੂੰ ਸਾਧ ਲੈਣਾ ਸਰੀਰ ਨੂੰ ਫਿਰ ਸਾਡੇ ਮਨ ਨੂੰ ਟਕਾ ਆਵੇਗਾ ਜੇ ਅਸੀਂ ਸਰੀਰ ਨੀ ਸਾਧ ਕੇ ਬੈਠ ਸਕਦੇ ਫਿਰ ਸਾਡਾ ਮਨ ਕਿਵੇਂ ਟਿਕ ਜਾਵੇਗਾ। ਮਹਾਰਾਜ ਕਹਿੰਦੇ ਨੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਚੀਤ ਜਦੋਂ ਚਿੱਤ ਇਕਾਗਰ ਹੋ ਗਿਆ ਗੁਰੂ ਨਾਲ ਜੁੜ ਗਿਆ ਫਿਰ ਪਰਮਾਤਮਾ ਨੂੰ ਵੀ ਅਸੀਂ ਜਿਵੇਂ ਦੁੱਧ ਵਿੱਚੋਂ ਅਸੀਂ ਘਿਓ ਕੱਢ ਲੈਂਦੇ ਹਾਂ ਨਾ ਟਕਾ ਹੋ ਜਾਂਦੇ ਰੁਕਿਆ ਜਾਂਦਾ ਕਿੰਨੀ ਉਹ ਭਾਈ ਕਠਿਨਾਈ ਚੱਲਦਾ ਹੈ ਤਾਂ ਕਿਤੇ ਜਾ ਕੇ ਘਿਓ ਪ੍ਰਾਪਤੀ ਹੁੰਦੀ ਹੈ। ਇਸ ਕਰਕੇ ਜਦੋਂ ਅਸੀਂ ਉਹਦੇ ਆਪਾਂ ਧੁੱਕ ਲਾ ਲਈਏ ਕਿ ਜਦੋਂ ਸਾਡਾ ਟਕਾ ਹੋ ਗਿਆ ਅਸੀਂ ਕਸਵੱਟੀਆਂ ਝੱਲਣੀਆਂ ਕਬੀਰ ਕਸੌਟੀ ਰਾਮ ਕੀ ਝੂਠਾ ਟਕਿਆ ਨਾ ਕੋਈ ਰਾਮ ਕਸੌਟੀ ਸੋ ਸਹਿ ਜੋ ਮਰ ਜੀਵਾ ਹੋਏ ਸੰਸਾਰ ਵਿੱਚ ਜਿਉਂਦਿਆਂ ਹੋਇਆ ਵੀ ਭਾਈ ਉਹ ਸੰਸਾਰ ਲਈ ਮਰਿਆ ਹੋਵੇ ਤੇ ਪਰਮਾਤਮਾ ਲਈ ਜਿਉਂਦਾ ਹੈ।
ਹੁਣ ਮਹਾਰਾਜ ਗੁਰੂ ਅਰਜਨ ਦੇਵ ਜੀ ਮਹਾਰਾਜ ਦੀ ਪਸਵੱਟੀ ਵੀ ਲਾਈ ਹੋਈ ਹੈ ਗੁਰੂ ਰਾਮਦਾਸ ਮਹਾਰਾਜ ਨੇ। ਬੜਾ ਸਮਾਂ ਹੋ ਗਿਆ, ਚਿਰ ਹੋ ਗਿਆ ਦਰਸ਼ਨ ਦੇਖੇ ਨੂੰ। ਮਹਾਰਾਜ ਮੇਰੇ ਸੱਜਣ ਪ੍ਰਭੂ, ਮੇਰੇ ਮਿੱਤਰ ਪ੍ਰਭੂ, ਉਹ ਹਿਰਦਾ ਦੇ ਭਾਗਾਂ ਵਾਲਾ ਹੈ, ਉਹ ਹਿਰਦਾ ਸਾਡੇ ਹਿਰਦੇ ਸੇਜ ਹੈ ਜਿੱਥੇ ਤੂੰ ਮਹਾਰਾਜ ਵਸਦਾ ਹੈ। ਹੋਂ ਘੋਲੀ ਹੋਂ ਘੋਲ ਕਮਾਈ ਗੁਰ ਸੱਜਣ ਮੀਤ ਮੁਰਾਰੇ ਜੀਓ, ਮੇਰੇ ਸੱਜਣ ਗੁਰੂ ਮਿੱਤਰ ਪ੍ਰਭੂ, ਮੈਂ ਤੈਨੂੰ ਕੁਰਬਾਨ ਤੇ ਸਦਕੇ ਜਾਣਾ ਹਾਂ। ਮਹਾਰਾਜ ਮੈਨੂੰ ਬੜਾ ਵੱਡਾ ਸੁਭਾਗ ਪ੍ਰਾਪਤ, ਪਤਨੀ ਮੇਰੇ ਕਿਹੜੇ ਕਰਮ ਜਾਗੇ ਨੇ, ਮੈਂ ਆਪ ਜੀ ਦਾ ਸੁਪੁੱਤਰ ਵੀ ਬਣਿਆ ਹਾਂ। ਪਾਤਸ਼ਾਹ ਕਹਿੰਦੇ ਗੁਰੂ ਅਰਜਨ ਦੇਵ ਜੀ ਮਹਾਰਾਜ, ਤੁਸੀਂ ਮੇਰੇ ਗੁਰੂ ਪਿਤਾ ਹੋ ਪਾਤਸ਼ਾਹ, ਕਿਰਪਾ ਕਰੋ ਦਰਸ਼ਨ ਦੇਣ ਦੀ ਆਗਿਆ ਬਖਸ਼ੋ, ਸੁਨੇਹਾ ਕਰ ਦੇਵੋ। ਇਹ ਦੂਜੀ ਚਿੱਠੀ ਲਿਖੇ ਫਿਰ ਗੁਰਸਿੱਖ ਨੂੰ ਭੇਜਦਾ ਗੁਰੂ ਅਰਜਨ ਦੇਵ ਜੀ ਮਹਾਰਾਜ, ਫੇਰ ਭੇਜਦੇ ਨੇ। ਹੁਣ ਪਿੰਡਾਂ ਤੈਅ ਕਰਕੇ ਫਿਰ ਚੱਲ ਕੇ ਆ ਗਿਆ ਗੁਰਸਿੱਖ ਹਰਿਮੰਦਰ ਸਾਹਿਬ। ਜਦੋਂ ਪਹੁੰਚਿਆ ਤੇ ਪਿਰਥੀਆ ਜੀ ਫਿਰ ਮੂਹਰੇ ਮਿਲ ਗਏ। ਪਿਰਥੀਆ ਜੀ ਨੇ ਫਿਰ ਚਿੱਠੀ ਫੜ ਲਈ, ਕਹਿੰਦੇ ਵੀ ਮੈਂ ਮਹਾਰਾਜ ਨੂੰ ਚਿੱਠੀ ਘੱਲ ਦੇਵਾਂਗਾ, ਫੜਾ ਦੇਵਾਂਗਾ, ਤੁਸੀਂ ਅਰਜਨ ਨੂੰ ਕਹਿ ਦਿਓ ਜਿੰਨਾ ਚਿਰ ਸੁਨੇਹਾ ਨਾ ਮਿਲੇ। ਪਾਤਸ਼ਾਹ ਜੀ ਨੇ ਕਿਹਾ ਪਹਿਲੀ ਚਿੱਠੀ ਪੜ੍ਹ ਕੇ ਵੀ ਜਿੰਨਾ ਚਿਰ ਅਜੇ ਸੁਨੇਹਾ ਨਹੀਂ ਨਾ ਮਿਲਦਾ ਉਹਨਾਂ ਚਿਰ ਆਉਣਾ ਨਹੀਂ, ਲਾਹੌਰ ਵਿੱਚ ਹੀ ਰਹਿਣਾ। ਆਪਣੇ ਲਵੇ ਗੱਲ ਬਣਾ ਕੇ ਕਹਿੰਦੇ, ਕਿਉਂਕਿ ਈਰਖਾਲੂ ਸੀ ਨਾ, ਮਨ ਵਿੱਚ ਈਰਖਾ ਸੀ ਵੀ ਕਿਤੇ ਗੁਰੂ ਸਾਹਿਬ ਬੁਲਾ ਕੇ ਗੁਰਤਖਤ ਦੀ ਨਾ ਦਿੱਤਨ। ਹੁਣ ਮਹਾਰਾਜ ਪਰਖ ਕਰਦੇ ਨੇ, ਘਟ ਘਟ ਕੇ ਅੰਤਰ ਕੀ ਜਾਣਤ, ਭਰੇ ਬੁਰੇ ਕੀ ਪੀਰ ਪਛਾਣ। ਉਹ ਸਾਰਿਆਂ ਘਟਾ ਘਟਾਂ ਦੀ ਜਾਣਨਹਾਰ ਪ੍ਰਭੂ ਹੈ, ਉਹ ਤੋਂ ਕੀ ਛੁਪਿਆ ਹੋਇਆ ਹੈ। ਇੱਕ ਕਸਵੱਟੀ ਲਾ ਰਹੇ ਸੀ ਮਹਾਰਾਜ, ਕਿਉਂਕਿ ਸੋਨੇ ਨੂੰ ਸੁਨਿਆਰਾ ਕੁਠਾਲੀ ਵਿੱਚ ਪਾਉਂਦਾ, ਫਿਰ ਉਹਦੇ ਵਿੱਚੋਂ ਖੋਟ ਕੱਢਦਾ ਹੈ। ਜਦੋਂ ਖੋਟ ਨਿਕਲ ਜਾਂਦੀ ਹੈ ਨਾ, ਫਿਰ ਉਹ ਕਿਤੇ ਸਾਡੀ ਭੈਣ ਦੇ ਗਲ ਦਾ ਸ਼ਿੰਗਾਰ ਹਾਰ ਬਣਦਾ ਹੈ, ਤਾਂ ਕਿਤੇ ਜਾ ਕੇ ਉਹ ਭਾਈ ਸ਼ੁੱਧਤਾ ਹੀ ਹੁੰਦੀ ਹੈ। ਇਸੇ ਕਰਕੇ ਕਸਵੱਟੀ ਹੈ ਮਹਾਰਾਜ, ਕਸਵੱਟੀ ਉਹ ਕਸਵੱਟੀਆਂ ਲਾ ਲਾ ਪਰਖਦਾ, ਰੱਬ ਪਰਖਦਾ ਆਪਣੇ ਪਿਆਰਿਆਂ ਨੂੰ। ਕਦੇ ਦੇਗਾਂ ਦੇ ਵਿੱਚ ਉਹ ਵਾਲ ਲੈਂਦਾ, ਕਦੇ ਸੀਸ ਤੇ ਚਲਾਉਂਦਾ ਆ ਰਿਹਾ ਨੂੰ। ਆਹ ਧਾਰਨਾ ਪੜ੍ਹ ਕੇ ਸਮਾਪਤੀ ਇੱਥੋਂ, ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ। ਦੋ ਚਿੱਠੀਆਂ ਮਹਾਰਾਜ ਨੇ ਘੱਲ ਦਿੱਤੀਆਂ ਹਨ, ਅੱਗੇ ਮਹਾਰਾਜ ਕੀ ਕਹਿਣਗੇ ਇਹ ਆਪਾਂ ਕੱਲ੍ਹ ਨੂੰ ਸਰਵਣ ਕਰਾਂਗੇ। ਜਦੋਂ ਲੱਗਦੀ ਹੈ ਕਸਵੱਟੀ ਹਰ ਕੇ ਨਾਮ ਦੀ, ਲੱਗਦੀ ਹੈ ਕਸਵੱਟੀ ਹਰ ਕੇ ਨਾਮ ਦੀ, ਕਸਵੱਟੀ ਹਰ ਕੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ। ਲੱਗਦੀ ਹੈ ਕਸਵੱਟੀ ਹਰ ਕੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ। ਜਦੋਂ ਲੱਗਦੀ ਹੈ ਕਸਵੱਟੀ ਹਰ ਕੇ ਨਾਮ ਦੀ, ਪਾਸ ਹੁੰਦੇ ਮਰ ਜੀਵੜੇ। ਪਾਸ ਹੁੰਦੇ ਜੀ ਪਿਆਰੇ ਮਰ ਜੀਵੜੇ, ਪਾਸ ਹੁੰਦੇ ਜੀ ਪਿਆਰੇ ਮਰ ਜੀਵੜੇ, ਪਾਸ ਹੁੰਦੇ ਜੀ ਮਰ ਜੀਵੜੇ, ਪਾਸ ਹੁੰਦੇ ਜੀ ਮਰ ਜੀਵੜੇ।
ਜਦੋਂ ਲੱਗਦੀ ਹੈ ਕਸਬੱਟੀ ਹਰ ਕੇ ਨਾਮ ਦੀ ਕਸਬੱਟੀ ਹਰ ਕੇ ਆਸੂਰੇ ਮਾਰ ਜੀਵੜੇ ਲੱਗਦੀ ਹੈ ਕਸਬੱਟੀ ਹਰ ਕੇ ਨਾਮ ਦੀ ਕਬੀਰ ਕਸੌਟੀ ਨਾਮ ਕੀ ਝੂਠਾ ਟਕਣ ਕੋਏ ਰਾਮ ਕਸੌਟੀ ਸੋਸ ਹੈ ਜੋ ਮਰ ਜੀਵਾ ਹੋਏ ਰਾਮ ਕਲੀ ਮਹਲਾ ਤੀਜਾ ਆਨੰਦ ਸਤਿਗੁਰ ਪ੍ਰਸਾਦ ਆਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਹਿਜ ਸਿੱਧੀ ਮਨ ਵਧੀਆਂ ਪਾਦਾਂ ਰਾਗਲ ਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਇਆ ਸਦਾ ਸਤ ਸਲਾ ਤੇਰੀ ਨਾਮ ਮਨ ਵਸਾਵੇ ਹੈ ਨਾਨਕ ਸੱਚੇ ਸਾਹਿਬ ਕਿਆ ਨਾਹੀਂ ਕਰਦੇ ਰਹਿ ਸਾਚਾ ਮਨ ਆਏ ਵਸਿਆ ਜਨ ਇੱਛਾ ਸਭ ਪੁਜਾਈਆ ਹੈ ਨਾਨਕ ਸੁਣੋ ਸੰਤੋ ਸਭ ਕਰੋ ਪਿਆਰੋ ਸਾਚਾ ਹਰ ਸਭਾ ਕੈ ਸਭ ਦਵਾਜੇ ਕਲਾ ਜਿਤ ਕਰ ਤਾਰੀਆ ਕਰਮ ਪਾਇਆ ਤੁਧ ਜਨ ਕੋ ਸੇ ਨਾਮ ਹਰ ਕੈ ਲਾਗੇ ਅਨੰਦ ਸੁਣੋ ਗੱਡ ਭਾਗੀਓ ਸਗਲ ਮਨੋਰਥ ਪੂਰੇ ਦੁੱਖ ਰੋਗ ਧੰਦਾ ਪੇ ਉਤਰੇ ਸੁਣੀ ਸੱਚੀ ਬਾਣੀ ਸਾਜਨ ਪਏ ਸਤਿ ਗੁਰੂ ਦੇ ਜਾਣੀ ਤੇ ਪੁਨੀਤ ਕਹਤੇ ਪਵਿੱਤ ਸਤਿਗੁਰ ਰਹਿਆ ਪਰ ਪੂਰੇ
ਗੁਰੂ ਪਾਣੀ ਪਿਤਾ ਮਾਤਾ ਦਰਦ ਮਹਤ ਚੰਗਿਆਈਆਂ ਬੁਰਿਆਈਆਂ ਵਾਧਾ ਧਰਮ ਹਜ਼ੂਰ ਜਿਨੀ ਨਾਮ ਆਇਆ ਗਏ ਸੰਗਤ ਕਾਲ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ